IRS ਕੀ ਹੈ? IRS ਕੀ ਹੁੰਦੀ ਹੈ? IRS ਤੇ ਨਾ ਕਾਫੀ ਸਾਰੇ ਫਾਈਨ ਆਉਂਦੇ ਨੇ। बहुत सारे एरर्स होंगे हैं जो आप ऑटोमेटिक डिक्लेयर करते हैं। ਸਿਗਨੋਸ਼ਲ ਸੋਸ਼ਲ ਟੈਕਸ ਕੀ ਹੁੰਦਾ? डिक्लेयर ना करो, ठीक Okay. है। ਟੈਕਸ ਦੇਣ ਦਾ ਫਾਇਦਾ ਹੈ ਜਾਂ ਨਹੀਂ? ਤੋਂ ਪਹਿਲਾਂ ਕਿ ਈਵਾ ਕੀ ਹੁੰਦਾ? ਪ੍ਰੋਫਿਟ ਟੈਕਸ ਕੀ ਹੁੰਦਾ? ਕਿ 0% ਵਾਲੀ ਆ, 6% ਵਾਲੀ ਆ, 23% ਵਾਲੀ। ਇਹ ਐਕਚੁਅਲ ਚ ਅਸਲੀਅਤ ਕੀ ਹੈ ਐਕਟੀਵਿਟੀਜ਼ ਦੀ? ਕਿੰਨੇ ਕੁ ਜ਼ਰੂਰੀ ਨੇ ਪੂਰੇ ਸਾਂਭ ਕੇ ਰੱਖੇ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਥੈਂਕ ਯੂ ਦੁਬਾਰਾ ਟਾਈਮ ਦੇਣ ਲਈ। ਥੈਂਕ ਯੂ, ਤੁਸੀਂ ਵਾਪਸ ਆਏ ਇੱਥੇ। ਠੀਕ ਹੈ, ਆਪਾਂ ਜਿਹੜੀਆਂ ਅੱਜ ਗੱਲਾਂ ਬਾਤਾਂ ਕਰਨੀਆਂ ਉਹ ਹੈ ਫਾਈਨਾਂਸ ਦੇ ਰਿਲੇਟਡ। ਜਿਹੜੇ ਛੋਟੇ ਬਿਜ਼ਨਸਮੈਨ ਨੇ ਉਹਨਾਂ ਨੂੰ ਕੁਝ ਐਡਵਾਈਸ ਦੇਵਾਂਗੇ ਆਇਰਸ ਬਾਰੇ, ਈਵਾ, ਉਹ ਆਪਾਂ ਸਾਰੀ ਚੀਜ਼ਾਂ ਕਵਰ ਕਰਾਂਗੇ। ਤੇ ਆਪਾਂ ਸ਼ੁਰੂ ਕਰਦੇ ਹਾਂ ਕਿ IRS ਕੀ ਹੈ? IRS ਕੀ ਹੁੰਦੀ ਹੈ? So, first of all, IRS ਦੀ full form Imposto sobre o Rendimento das Singulares। IRS ਜਿਹੜੀ ਆ ਉਹ ਪਰਸਨਲ ਇਨਕਮ ਟੈਕਸ ਹੁੰਦਾ ਹੈ ਜੋ ਇੰਡੀਵਿਜੂਅਲਸ ਦੇ ਲਈ ਮੈਂਡੇਟਰੀ ਆ ਕਿ ਉਹ ਆਪਣੀ ਇਨਕਮ ਨੂੰ ਡਿਕਲੇਅਰ ਕਰਨਗੇ। ਇਹ ਹਰ ਇੱਕ ਦੇ ਲਈ ਮੈਂਡੇਟਰੀ ਆ। ਜੇ ਤੁਸੀਂ ਪੁਰਤਗਾਲ ਦੇ ਵਿੱਚ ਤੁਹਾਡਾ ਫਸਟ ਈਅਰ ਆ, 6 ਮੰਥਸ ਆ, ਤੁਸੀਂ ਤਾਂ ਵੀ ਆਪਣੀ IRS ਡਿਕਲੇਰੇਸ਼ਨ ਕਰੋਗੇ ਜੀ। ਇਹ ਜੇ ਇਹਨੂੰ ਸੌਖੇ ਸ਼ਬਦਾਂ ਸਮਝੀਏ ਕਿ ਜਿੰਨਾ ਪੈਸਾ ਆਪਾਂ ਇੱਕ ਸਾਲ ਚ ਕਮਾਇਆ ਉਹ ਆਪਾਂ ਗਵਰਨਮੈਂਟ ਨੂੰ ਡਿਕਲੇਅਰ ਕਰਦੇ ਹਾਂ ਕਿ ਅਸੀਂ ਕਮਾਇਆ ਹੈ ਨਾ। ਐਗਜ਼ੈਕਟਲੀ। ਓਕੇ। IRS ਤੇ ਨਾ ਕਾਫੀ ਸਾਰੇ ਫਾਈਨ ਆਉਂਦੇ ਨੇ। ਅਕਸਰ ਲੋਕਾਂ ਕੋ ਸੁਣਿਆ ਜਾਂਦਾ ਕਿ ਮੈਨੂੰ ਫਾਈਨ ਪੈ ਗਿਆ। ਉਹ ਐਕਚੁਅਲ ਚ ਫਾਈਨ ਨੇ ਜਾਂ ਕੀ ਹੈ? ਉਹਨੂੰ ਵੀ ਥੋੜਾ ਜਿਹਾ ਐਕਸਪਲੇਨ ਕਰੋ। ਓਕੇ, ਸੋ IRS ਫਾਈਨ ਨਹੀਂ ਹੁੰਦਾ, ਇਹ ਇੱਕ ਤਰ੍ਹਾਂ ਦਾ ਟੈਕਸ ਹੁੰਦਾ ਹੈ। ਜਦੋਂ ਸਾਡੀ ਸੈਲਰੀ ਮਿਨੀਮਮ ਸੈਲਰੀ ਤੋਂ ਉੱਪਰ ਹੁੰਦੀ ਆ, ਲੈਟਸ ਸਪੋਜ਼ ਐਟ ਦਿਸ ਮੂਮੈਂਟ ਪੁਰਤਗਾਲ ਦੀ 920 ਸੈਲਰੀ ਆ, 920 ਸੈਲਰੀ ਤੋਂ ਉੱਪਰ ਸੈਲਰੀ ਆ ਤੁਹਾਡੀ, ਤਾਂ ਫਿਰ ਤੁਸੀਂ 11% ਟੈਕਸ ਜਿਹੜਾ ਹੈ ਉਹ IRS ਵੱਖਰੀ ਆਪਣੀ ਕੱਟ ਕਰਵਾਓਗੇ ਆਪਣੀ ਸੈਲਰੀ ਸਲਿੱਪ 'ਚੋਂ। ਬਟ ਹਰ ਕਿਸੇ ਦੇ ਲਈ 11% ਨਹੀਂ ਆ। ਇਹ ਹਮੇਸ਼ਾ ਡਿਪੈਂਡ ਕਰਦਾ ਹੈ ਹਰ ਕਿਸੇ ਦੇ ਆਪਣੇ ਪਰਸਨਲ ਡਿਪੈਂਡੈਂਟਸ ਦੇ ਉੱਪਰ। ਜੇ ਤੁਹਾਡੀ ਆਪ ਤੇ ਡਿਪੈਂਡੈਂਸ ਆ ਦੈਨ ਇਹ ਘੱਟ ਹੋ ਜਾਏਗਾ। ਸੋ ਜੇ ਤੁਹਾਡੀ ਮਿਨੀਮਮ, ਬੇਸਿਕਲੀ ਆਪਾਂ ਇਹ ਕਹਾਂਗੇ ਜੇ ਮਿਨੀਮਮ ਸੈਲਰੀ ਤੋਂ ਉੱਪਰ ਆ ਤਾਂ ਤੁਸੀਂ IRS ਆਪਣੀ ਕੱਟ ਕਰਵਾਓਗੇ। ਠੀਕ ਹੈ। ਜਦੋਂ ਆਪਾਂ IRS ਫਿਲ ਕਰਦੇ ਹਾਂ, ਜੇਕਰ ਤੁਹਾਡੀ ਫੈਮਿਲੀ ਤੁਹਾਡੇ ਨਾਲ, ਜੇ ਆਪਾਂ ਜੁਆਇੰਟ ਕਰਦੇ ਹਾਂ ਉਹਦੇ ਕੁਝ ਬੈਨੀਫਿਟਸ ਮਿਲਦੇ ਨੇ? ਐਗਜ਼ੈਕਟਲੀ, ਬੈਨੀਫਿਟਸ ਇਹ ਹੁੰਦੇ ਨੇ ਕਿ ਜਦੋਂ ਆਪਾਂ ਸਿੰਗਲ ਕੋਈ IRS ਫਿਲ ਕਰਦਾ ਹੈ ਤਾਂ ਉਹਦੇ 'ਚ ਸਿਰਫ ਉਹਨਾਂ ਦੇ ਡਿਡਕਸ਼ਨਸ ਐਕਸਪੈਂਸਿਸ ਸ਼ੋ ਹੋਣਗੇ। ਬਟ ਜਦੋਂ ਆਪਾਂ ਫੈਮਿਲੀ ਕਰਦੇ ਹਾਂ ਤਾਂ ਤੁਹਾਡੇ ਬੱਚੇ ਡਿਪੈਂਡੈਂਟਸ 'ਤੇ ਸ਼ੋ ਹੋਣਗੇ, ਤੁਹਾਡੇ ਵਾਈਫ ਜਿਹੜੇ ਆ ਜਾਂ ਹਸਬੈਂਡ ਆ ਉਹ ਉਹਨਾਂ ਦੇ ਵੱਖਰੇ ਡਿਡਕਸ਼ਨਸ, ਇਨਕਮ ਡਿਡਕਸ਼ਨਸ, ਫੈਮਿਲੀ IRS ਹੋ ਜਾਏਗੀ ਲਾਈਕ। ਠੀਕ ਹੈ, ਤੇ ਉਹਦੇ ਬੈਨੀਫਿਟਸ ਮਿਲਦੇ ਆ? ਐਗਜ਼ੈਕਟਲੀ, ਫੈਮਿਲੀ ਦੇ ਬੈਨੀਫਿਟਸ ਮਿਲਦੇ ਆ ਕਿਉਂਕਿ ਫੈਮਿਲੀ ਦੇ ਵਿੱਚ ਤੁਹਾਡੇ ਬੱਚੇ ਵੀ ਹੈਗੇ ਆ, ਉਹਨਾਂ ਦੇ ਵੀ ਐਕਸਪੈਂਸਿਸ ਐਡ ਹੋਣਗੇ। ਠੀਕ ਹੈ, ਸੋ ਬੈਟਰ, ਕਹਿਣ ਦਾ ਮਤਲਬ ਕਿ ਖਰਚਾ ਵੱਧ ਦਿਖਾ ਸਕਦੇ ਹਾਂ। ਐਗਜ਼ੈਕਟਲੀ। ਤੇ ਉਹਦੇ ਨਾਲ ਕੁਝ IRS ਦੇ ਪੈਸੇ ਵਾਪਸ ਆਉਂਦੇ ਆਪਾਂ ਨੂੰ? ਐਗਜ਼ੈਕਟਲੀ, ਜੇ ਲੈਟਸ ਸਪੋਜ਼ 2025 ਦੇ ਵਿੱਚ ਤੁਹਾਡੀ ਜੇ ਇਨਕਮ ਜ਼ਿਆਦਾ ਹੈ ਐਂਡ ਐਕਸਪੈਂਸਿਸ ਘੱਟ ਆ ਤਾਂ ਫਿਰ ਤੁਸੀਂ IRS ਪੇ ਕਰੋਗੇ। ਓਕੇ। ਜੇ ਤੁਹਾਡੇ ਐਕਸਪੈਂਸਿਸ ਜ਼ਿਆਦਾ ਹੈ ਐਂਡ ਇਨਕਮ ਘੱਟ ਆ ਤਾਂ ਫਿਰ ਨਾਰਮਲੀ IRS ਤੁਹਾਨੂੰ ਰਿਫੰਡ ਹੁੰਦੀ ਹੈ। ਓਕੇ। ਸੋ ਤੁਸੀਂ ਇਹ ਪ੍ਰੈਫਰ ਕਰਦੇ ਹੋ ਕਿ ਹਮੇਸ਼ਾ ਜਿਹੜੀ ਆਪਾਂ IRS ਭਰਦੇ ਹਾਂ ਉਹ ਕਿਸੇ ਕੌਂਟੈਬਲਿਸਟ ਕੋਲ ਜਾਂ ਪ੍ਰੋਫੈਸ਼ਨਲ ਕੋਲ ਭਰਾਈ ਜਾਵੇ? ਐਗਜ਼ੈਕਟਲੀ, ਕਿਉਂਕਿ ਨਾਰਮਲੀ ਹੋਣ ਤੱਕ, ਜਾਂ ਮੈਂ ਖੁਦ ਆਪਣੀ ਗੱਲ ਕਰਾਂ, ਜਾਂ ਜ਼ਿਆਦਾ ਕੀ ਕਰਦੇ ਆਪਾਂ ਆਟੋਮੈਟਿਕ ਭਰ ਦਿੰਦੇ ਹਾਂ, ਹਨਾ, ਅਸੈਪਟ ਕੀਤਾ ਤੇ ਹੋ ਗਿਆ, ਹਨਾ। ਤੁਸੀਂ ਕੀ ਸਲਾਹ ਦਿੰਦੇ ਹੋ ਇੱਥੇ ਕਿ ਪ੍ਰੋਫੈਸ਼ਨਲਸ ਕੋਲ ਭਰਾਈ ਜਾਵੇ? ਐਗਜ਼ੈਕਟਲੀ, ਬਿਕੋਜ਼ IRS ਡਿਕਲੇਰੇਸ਼ਨ ਦੇ ਵਿੱਚ ਬਹੁਤ ਸਾਰੇ ਐਰਰਸ ਹੁੰਦੇ ਆ ਜਦੋਂ ਆਪਾਂ ਆਟੋਮੈਟਿਕ ਡਿਕਲੇਅਰ ਕਰਦੇ ਹਾਂ। ਜੀ। ਆਟੋਮੈਟਿਕ ਦੇ ਵਿੱਚ ਪ੍ਰੋਪਰ ਡਿਡਕਸ਼ਨਸ ਨਹੀਂ ਐਡ ਹੁੰਦੇ। ਸੋ ਮੇਰਾ ਇਹ ਕਹਿਣਾ ਹੈ ਕਿ ਤੁਸੀਂ ਕਦੀ ਵੀ ਆਟੋਮੈਟਿਕ ਡਿਕਲੇਅਰ ਨਾ ਕਰੋ, ਠੀਕ ਹੈ। ਪ੍ਰੋਪਰ ਪ੍ਰੋਫੈਸ਼ਨਲਸ ਕੋਲ ਜਾਓ, ਕਿਉਂਕਿ ਇੱਕ ਤੁਸੀਂ ਪ੍ਰੋਫੈਸ਼ਨਲਸ ਕੋਲ ਜਾਓਗੇ ਤਾਂ ਐਰਰਸ ਘੱਟ ਹੋਣਗੇ IRS ਦੇ ਵਿੱਚ। ਜਦੋਂ ਆਪਾਂ IRS ਡਿਕਲੇਰੇਸ਼ਨ ਕਰਦੇ ਹਾਂ ਤਾਂ ਕਈ ਕੈਟੇਗਰੀਜ਼ ਹੁੰਦੀਆਂ IRS ਦੇ ਵਿੱਚ, ਐਂਡ ਈਚ ਐਂਡ ਐਵਰੀ ਇਨਕਮ ਸਹੀ ਕੈਟੇਗਰੀ ਦੇ ਵਿੱਚ ਪਾਣਾ ਇੱਕ ਬਹੁਤ ਇੰਪੋਰਟੈਂਟ ਚੀਜ਼ ਆ ਜੋ ਪ੍ਰੋਫੈਸ਼ਨਲਸ ਨੂੰ ਜ਼ਿਆਦਾ ਪਤਾ ਹੈ। ਸੋ ਮੇਰੀ ਇਹੀ ਐਡਵਾਈਸ ਆ ਕਿ ਜਦੋਂ ਵੀ IRS ਡਿਕਲੇਅਰ ਕਰਵਾਉਂਦੇ ਹੋ ਤਾਂ ਇੱਕ ਪ੍ਰੋਫੈਸ਼ਨਲ ਸਰਟੀਫਾਈਡ ਅਕਾਊਂਟੈਂਟ ਕੋਲ ਜਾਓ ਐਂਡ ਉਹਨਾਂ ਕੋਲ ਜਾ ਕੇ ਡਿਕਲੇਅਰ ਕਰਵਾਓ। ਠੀਕ ਹੈ, ਗੁੱਡ। ਅਰਸ਼, ਸਿਗਨੋਸ਼ਲ ਸੋਸ਼ਲ ਟੈਕਸ ਕੀ ਹੁੰਦਾ? ਸਿਗਰੈਂਟ ਸੋਸ਼ਲ ਦੇ ਟੈਕਸਿਸ ਨਾਰਮਲੀ 11% ਟੈਕਸ ਹੁੰਦਾ ਹੈ ਜੋ ਹਰ ਇੱਕ ਪਰਸਨਲ ਪਰਟੀਕੂਲਰ ਬੰਦਾ ਜਿਹੜਾ ਹੈ ਆਪਣੀ ਸੈਲਰੀ ਸਲਿੱਪ ਦੇ ਵਿੱਚੋਂ ਕੱਟ ਕਰਵਾਉਂਦਾ ਹੈ। ਐਂਡ ਜਿਹੜੇ ਇੰਡੀਪੈਂਡੈਂਟ ਵਰਕਰਸ ਹੁੰਦੇ ਆ ਉਹਨਾਂ ਦਾ ਸਿਸਟਮ ਡਿਫਰੈਂਟ ਹੁੰਦਾ ਹੈ ਕਿਉਂਕਿ ਉਹ ਆਪਣੀ ਟੋਟਲ ਇਨਕਮ 'ਚੋਂ 70% ਇਨਕਮ ਨੂੰ ਐਜ਼ਿਊਮ ਕਰਕੇ 21.40% ਆਪਾਂ ਸਿਗਰੈਂਟਾਂ ਦੇ ਵਿੱਚ ਈਵਾ ਡਿਕਲੇਅਰ ਕਰਦੇ ਆ। ਸੋ ਉਹ ਸਿਗਰੈਂਟ ਸੋਸ਼ਲ ਦੇ ਟੈਕਸਿਸ ਡਿਫਰੈਂਟ ਹੁੰਦੇ ਨੇ। ਜੀ। ਸੋ
it's a different way of the taxes for the Sagran Social. ਓਕੇ, ਜੇ ਤੁਸੀਂ ਥੋੜਾ ਜਿਹਾ ਦੱਸ ਸਕੋ ਕਿ ਮੰਨ ਲਓ ਕਿ ਜੇ ਕੋਈ ਬੰਦਾ ਕਿਸੇ ਕੋ ਕੰਮ ਕਰਦਾ ਉਹ ਟੈਕਸ ਕਿੱਦਾਂ, ਕਿਉਂਕਿ ਜਿੱਦਾਂ 11% ਦਿੰਦਾ ਆਦਮੀ ਉਹਦਾ ਆਪਣਾ ਵਰਕਰ ਦਾ ਕੱਟ ਲੱਗਦਾ ਨਾ, ਉਹ ਥੋੜਾ ਜਿਹਾ ਐਕਸਪਲੇਨ ਕਰਨਾ। Okay, so ਜੇ ਤੁਸੀਂ ਵਰਕ ਕਰ ਰਹੇ ਹੋ ਤਾਂ ਨਾਰਮਲੀ ਤੁਹਾਡੀ ਸੈਲਰੀ ਚੋਂ 11% ਵਰਕਰ ਪੇ ਕਰੇਗਾ ਜੀ ਐਂਡ 23.75% ਤੁਹਾਡਾ ਓਨਰ ਪੇ ਕਰੇਗਾ। ਓਕੇ, ਟੈਕਸ ਦੇਣ ਦਾ ਫਾਇਦਾ ਹੈ ਜਾਂ ਨਹੀਂ? ਸੋ ਸਗਰਨ ਸੋਸ਼ਲ ਦੇ ਟੈਕਸਿਸ ਜਿਹੜੇ ਆ ਉਹ ਇੱਕ ਤਰ੍ਹਾਂ ਦੇ ਨਾਲ ਕੰਟਰੀਬਿਊਟ ਸੂਇਸ਼ ਹੁੰਦੇ ਆ, ਠੀਕ ਹੈ। ਜੀ ਜੀ ਆਪਾਂ ਸਗਰਨ ਸੋਸ਼ਲ ਦੇ ਆਪਾਂ ਨੂੰ ਬਹੁਤ ਸਾਰੇ ਬੈਨੀਫਿਟਸ ਮਿਲਦੇ ਆ, ਲਾਈਕ ਲੈਟਸ ਸਪੋਜ਼ ਅਬੋਨੋ ਮਿਲਦੀ ਆ ਆਪਾਂ ਨੂੰ, ਦੈਨ ਸਾਡੀ ਪੈਨਸ਼ਨ ਲੱਗ ਸਕਦੀ ਆ, ਜੀ ਦੈਨ ਜੇ ਆਪਾਂ ਬਿਮਾਰ ਆ, ਆਪਾਂ ਨਹੀਂ ਗਏ ਕੰਮ ਤੇ ਤਾਂ ਜੀ। ਆਪਾਂ ਨੂੰ ਬਾਸ਼ੋ ਇੰਪ੍ਰੇਗੂ ਮਿਲ ਸਕਦੀ ਆ, ਜੀ ਦੈਨ ਆਫਟਰ ਦੈਟ ਫੁੰਡੋ ਇੰਪ੍ਰੇਗੂ ਮਿਲ ਸਕਦੀ ਆ। ਸੋ ਬਹੁਤ ਸਾਰੇ ਇੱਦਾਂ ਦੇ ਬੈਨੀਫਿਟਸ ਆ ਜੋ ਆਪਾਂ ਨੂੰ ਸਗਰਨ ਸੋਸ਼ਲ ਦੇ ਰਾਹੀਂ ਮਿਲਦੇ ਆ। ਓਕੇ, ਅਰਸ਼ ਹੁਣ ਆਪਾਂ ਗੱਲ ਕਰਾਂਗੇ ਥੋੜੀ ਜੀ ਬਿਜ਼ਨਸ ਬਾਰੇ। ਸਭ ਤੋਂ ਪਹਿਲਾਂ ਕਿ ਈਵਾ ਕੀ ਹੁੰਦਾ? ਓਕੇ, ਸੋ ਈਵਾ ਇੱਕ ਤਰ੍ਹਾਂ ਦਾ ਵੈਟ ਆ, ਜਿਵੇਂ ਆਪਾਂ ਇੰਡੀਆ ਦੇ ਵਿੱਚ GST ਹੁੰਦਾ ਹੈ, ਉਵੇਂ ਜੀ। ਪੁਰਤਗਾਲ ਦੇ ਵਿੱਚ ਈਵਾ ਹੁੰਦਾ ਹੈ। ਓਕੇ ਈਵਾ ਬੇਸਿਕਲੀ ਜਦੋਂ ਇਹ ਇੱਕ ਗੁੱਡਸ ਦੇ ਉੱਤੇ ਲੱਗਣ ਵਾਲਾ ਇੱਕ ਟੈਕਸਿਸ ਆ, ਠੀਕ ਹੈ ਠੀਕ ਹੈ। ਨਾਰਮਲੀ ਪੁਰਤਗਾਲ ਦੇ ਵਿੱਚ, ਪੁਰਤਗਾਲ ਕੰਟੀਨੈਂਟਲ ਦੇ ਅੰਦਰ 3 ਜੀ ਟਾਈਪਸ ਦੇ ਈਵੇ ਐਗਜ਼ਿਸਟ ਕਰਦੇ ਆ, 23%, 6% ਐਂਡ 13%, ਓਕੇ ਡਿਪੈਂਡ ਔਨ ਦ ਡਿਫਰੈਂਟ ਥਿੰਗਸ ਕਿਤੇ ਤੇ ਕਿਹੜਾ ਆਰਟੀਕਲ, ਕਿਹੜਾ ਈਵਾ ਅਪਲਾਈ ਹੁੰਦਾ ਹੈ। ਜੀ ਨਾਰਮਲੀ ਇੱਥੇ ਬਹੁਤ ਸਾਰੇ ਆਪਣੀ ਕਮਿਊਨਿਟੀ ਨੂੰ ਇੱਦਾਂ ਮਿਸਗਾਈਡੈਂਸ ਆ ਜਾਂ ਡਿਊ ਟੂ ਦ ਲੈਕ ਆਫ ਨੌਲੇਜ ਜੀ ਕਿ ਉਹ ਸੋਚਦੇ ਆ ਕਿ ਈਵਾ ਸਿਰਫ ਪੇ ਕਰਨਾ ਹੀ ਹੁੰਦਾ ਹੈ, ਜੀ ਬਟ ਇਹ ਇੱਕ ਬਹੁਤ ਇੰਪੋਰਟੈਂਟ ਗੱਲ ਹੈ। ਈਵਾ ਸਿਰਫ ਪੇ ਕਰਨਾ ਨਹੀਂ ਹੁੰਦਾ। ਜਦੋਂ ਆਪਾਂ ਈਵਾ ਡਿਕਲੇਅਰ ਕਰਦੇ ਹਾਂ ਤਾਂ ਈਵੇ ਦੇ ਵਿੱਚ ਆਪਾਂ ਪ੍ਰੋਪਰ ਦੇਖਦੇ ਹਾਂ ਸਾਡੀ ਇਨਕਮ ਕੀ ਆ, ਸਾਡੇ ਐਕਸਪੈਂਸਿਸ ਕੀ ਆ, ਆਪਾਂ ਉਹਨਾਂ ਦੋਵਾਂ ਦੇ ਈਵੇਸ ਨੂੰ ਕ੍ਰਾਸ ਕਟਿੰਗ ਕਰਦੇ ਹਾਂ, ਜਿਹੜਾ ਡਿਫਰੈਂਸ ਆਉਂਦਾ ਹੈ ਆਪਾਂ ਉਹ ਪੇ ਕਰਦੇ ਹਾਂ ਜਾਂ ਗਵਰਨਮੈਂਟ ਵੱਲੋਂ ਆਪਾਂ ਨੂੰ ਰਿਫੰਡ ਹੁੰਦਾ ਹੈ। ਸੋ ਆਪਾਂ ਇਸ ਨੂੰ ਕਹਿੰਦੇ ਨੇ ਈਵਾ ਡਿਕਲੇਰੇਸ਼ਨ। ਤੁਸੀਂ ਕਿਹਾ 3 ਤਰ੍ਹਾਂ ਦਾ ਈਵਾ ਹੁੰਦਾ ਹੈ ਨਾ, 3 ਤਰ੍ਹਾਂ ਦਾ ਕਿਹੜਾ, ਇੱਕ ਵਾਰੀ ਰਿਪੀਟ ਕਰ ਦੋਗੇ? या पुर्तगाल कॉन्टिनेंटल ਦੇ ਅੰਦਰ 23%, 13% ਐਂਡ 6% ਈਵਾ ਹੁੰਦਾ। ਓਕੇ, ਅਰਸ਼ ਪ੍ਰੋਫਿਟ ਟੈਕਸ ਕੀ ਹੁੰਦਾ? ਪ੍ਰੋਫਿਟ ਟੈਕਸ ਜਦੋਂ ਕੰਪਨੀਆਂ ਦੇ ਉੱਤੇ ਪ੍ਰੋਫਿਟ ਹੁੰਦਾ ਹੈ ਜਾਂ ਐਕਟੀਵਿਟੀ ਦੇ ਉੱਤੇ ਪ੍ਰੋਫਿਟ ਹੁੰਦਾ ਹੈ, ਉਹ ਪ੍ਰੋਫਿਟ ਦੇ ਵਿੱਚ ਜਦੋਂ ਆਪਾਂ ਟੈਕਸ ਪੇ ਕਰਦੇ ਹਾਂ, ਦੈਟਸ ਕਾਲਡ ਪ੍ਰੋਫਿਟ ਟੈਕਸ। ਮਤਲਬ ਇੱਕ ਮਾਰਜਨ ਆਪਾਂ ਗਵਰਨਮੈਂਟ ਨੂੰ ਪੇ ਕਰਦੇ ਹਾਂ? ਐਗਜ਼ੈਕਟਲੀ, ਜਦੋਂ ਕੰਪਨੀਆਂ ਦੇ ਵਿੱਚ ਜਦੋਂ ਆਪਾਂ IRC ਡਿਕਲੇਅਰ ਕਰਦੇ ਹਾਂ ਜੀ ਜਾਂ ਕੰਪਨੀਆਂ ਦੇ ਵਿੱਚ ਲੈਟਸ ਸਪੋਜ਼ ਕਿ ਆਪਾਂ ਈਵਾ ਡਿਕਲੇਅਰ ਕਰਦੇ ਹਾਂ ਜਾਂ ਪਰਸਨਲ ਐਕਟੀਵਿਟੀ ਤੇ ਜਦੋਂ ਆਪਾਂ ਈਵਾ ਡਿਕਲੇਅਰ ਕਰਦੇ ਹਾਂ, ਜਦੋਂ ਸਾਡੀ ਇਨਕਮ ਜ਼ਿਆਦਾ ਹੁੰਦੀ ਆ, ਜੀ। ਐਕਸਪੈਂਸਿਸ ਘੱਟ ਹੁੰਦੇ ਆ, ਤਾਂ ਆਪਾਂ ਨੂੰ ਨਾਰਮਲੀ ਬੇਸਿਕਲੀ ਪ੍ਰੋਫਿਟ ਹੋਇਆ, ਉਹ ਓਕੇ ਪ੍ਰੋਫਿਟ 'ਚੋਂ ਆਪਾਂ ਪੇ ਕਰਦੇ ਹਾਂ ਗਵਰਨਮੈਂਟ। ਠੀਕ ਹੈ, ਕਿੰਨੇ ਪਰਸੈਂਟ ਹੈ ਪੁਰਤਗਾਲ 'ਚ? ਨਾਰਮਲੀ ਜਦੋਂ ਅਸੀਂ ਕੰਪਨੀ ਦੀ ਗੱਲ ਕਰੀਏ IRC ਦੇ ਵਿੱਚ ਤਾਂ ਡਿਪੈਂਡ ਕਰਦਾ ਹੈ ਵੈਲਿਊਜ਼ ਤੇ, ਨਾਰਮਲੀ 21%, 16%, ਬਟ ਡਿਪੈਂਡ ਕਰਦਾ ਹੈ ਵੈਲਿਊਜ਼ ਤੇ ਕਿੰਨੇ ਪਰਸੈਂਟ ਆਪਾਂ ਪੇ ਓਕੇ, ਕਰਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਐਕਟੀਵਿਟੀਜ਼ ਬਾਰੇ। ਓਕੇ, ਕਿ TVD 'ਚ ਜਿਹੜੇ ਕੰਮ ਕਰਦੇ ਨਾ, ਜਿਹੜਾ ਉਬਰ ਚਲਾਉਂਦੇ, ਬੋਟ ਚਲਾਉਂਦੇ, ਇੱਕ ਨਾ ਬੜਾ ਰੋਲਾ ਚੱਲਦਾ ਐਕਟੀਵਿਟੀਜ਼ ਬਾਰੇ ਕਿ 0% ਵਾਲੀ ਆ, 6% ਵਾਲੀ ਆ, 23% ਵਾਲੀ। ਇਹ ਐਕਚੁਅਲ 'ਚ ਅਸਲੀਅਤ ਕੀ ਹੈ ਐਕਟੀਵਿਟੀਜ਼ ਦੀ? ਓਕੇ, ਸੋ ਨਾਰਮਲੀ ਇਹ ਕਦੀ ਵੀ ਐਕਟੀਵਿਟੀ 6% ਤੇ 23% ਤੇ ਨਹੀਂ ਓਪਨ ਹੁੰਦੀ। ਓਕੇ ਪੁਰਤਗਾਲ ਦੇ ਵਿੱਚ ਐਕਟੀਵਿਟੀ ਬਹੁਤ ਟਾਈਪਸ ਦੀ ਹੁੰਦੀ ਆ, ਬਟ ਸਾਡੀ ਜੀ ਕਮਿਊਨਿਟੀ ਦੇ ਲੋਕ ਸਿੰਪਲ ਲੈਂਗੁਏਜ ਦੇ ਵਿੱਚ ਆਪਾਂ ਕਹਿ ਲਈਏ 53 ਆਰਟੀਕਲ ਵਾਲੀ ਹੁੰਦੀ ਆ, ਜਿਹਦੇ ਵਿੱਚ 15,000 ਤੱਕ ਆਪਾਂ ਨੂੰ ਇਨਸੈਂਟਿਵ ਹੁੰਦਾ, ਆਪਾਂ ਕੁਝ ਵੀ ਪੇ ਨਹੀਂ ਕਰਦੇ ਜੀ ਟੈਕਸਿਸ। ਜੀ ਦੈਨ ਨਾਰਮਲ ਰਜੀਮ ਹੁੰਦਾ ਹੈ। ਨਾਰਮਲ ਰਜੀਮ ਦੇ ਅੰਦਰ ਆਪਾਂ ਜਦੋਂ ਆਪਾਂ ਓਪਨ ਕਰਦੇ ਹਾਂ ਤਾਂ ਟੈਕਸਿਸ ਆਪਾਂ ਨੂੰ ਪੇ ਕਰਨੇ ਪੈਂਦੇ ਆ। ਜੀ ਆਫਟਰ ਦੈਟ ਲੈਟਸ ਸਪੋਜ਼ ਕਿ ਤੁਸੀਂ ਰਿਸੀਬੂਵੇਟ ਨਿਕਾਲਦੇ ਹੋ, ਡਿਪੈਂਡ ਕਰਦਾ ਹੁਣ ਰਿਸੀਬੂਵੇਟ ਤੇ, ਜੀ ਜਿਹੜਾ ਕੰਮ ਤੁਸੀਂ ਜਿੱਦਾਂ ਕਰ ਰਹੇ ਹੋ ਉਹਦੇ ਉੱਤੇ ਹੁਣ ਟੈਕਸਿਸ ਅਪਲਾਈ ਹੁੰਦੇ ਆ। ਤੁਸੀਂ 23% ਨਿਕਾਲੋਗੇ, 6% ਨਿਕਾਲਣਗੇ ਜਾਂ ਕਿਹੜੇ ਈਵੇ ਦੇ ਅਕੋਰਡਿੰਗ ਨਿਕਾਲੋਗੇ। ਠੀਕ ਹੈ, ਸੋ ਇਦਾਂ ਦਾ ਕੁਝ ਨਹੀਂ ਹੈਗਾ ਕਿ 6%, 23%, 0%, ਇਦਾਂ ਦਾ ਕੁਝ ਨਹੀਂ ਹੈਗਾ। ਇੱਦਾਂ ਦੀ ਐਕਟੀਵਿਟੀ ਦਾ ਕੋਈ ਸਿਸਟਮ ਨਹੀਂ ਹੈਗਾ ਕਿ ਐਕਟੀਵਿਟੀ ਆਪਾਂ 6% ਵਾਲੀ ਖੋਲੀਏ, 23 ਵਾਲੀ ਖੋਲੀਏ। ਓਕੇ ਓਕੇ, ਸੋ ਇਹ ਫਿਰ ਰੋਲਾ ਹੀ ਹੈ ਨਾ ਜਿਹੜਾ ਆਪਣੀ ਕਮਿਊਨਿਟੀ 'ਚ ਇੱਕ ਪਾਇਆ ਗਿਆ। ਐਗਜ਼ੈਕਟਲੀ। ਇਦਾਂ ਦੀ ਰਿਐਲਿਟੀ ਕੁਝ ਨਹੀਂ ਹੈ। ਓਕੇ, ਬਿਜ਼ਨਸ ਕੰਪਨੀ ਤੇ ਖੋਲਣਾ ਚਾਹੀਦਾ ਜਾਂ ਐਕਟੀਵਿਟੀ ਤੇ? ਨਾਰਮਲੀ ਮੈਂ ਇਹੀ ਐਡਵਾਈਸ ਕਰਾਂਗੀ, ਜੇ ਤੁਹਾਡਾ ਵੈਲਿਊਮ ਆਫ ਦਾ ਬਿਜ਼ਨਸ ਥੋੜਾ ਹੈ ਤਾਂ ਫਿਰ ਤੁਸੀਂ ਸਟਾਰਟਿੰਗ ਐਕਟੀਵਿਟੀ ਤੇ ਕਰੋ, ਓਕੇ ਪਰ ਜੇ ਤੁਹਾਡੀ 1 ਈਅਰ ਦੀ 30,000 ਤੋਂ ਪਲੱਸ ਹੋ ਗਈ ਹੈ ਤੁਹਾਡੀ ਇਨਕਮ 1 ਈਅਰ ਦੀ, ਓਕੇ ਤਾਂ ਫਿਰ ਤੁਸੀਂ ਉਹਨੂੰ ਕੰਪਨੀ 'ਚ ਟ੍ਰਾਂਸਫਰ ਕਰ ਦਿਓ। ਠੀਕ ਹੈ। ਜੇਕਰ ਕਿਸੇ ਨੇ ਛੋਟਾ ਬਿਜ਼ਨਸ ਖੋਲਿਆ ਪਹਿਲਾਂ ਐਕਟੀਵਿਟੀ ਤੇ, ਬਾय ਲੱਕ ਉਹ ਬਿਜ਼ਨਸ ਗਰੋ ਕਰ ਗਿਆ, तो फिर वो ऑटोमेटिक कंपनी च चेंज हो जाएगा जो 30+ हो जाएगा ते? नो, यू हैव टू क्लोज द एक्टिविटी, ਤੁਹਾਨੂੰ ਆਪਣੀ ਐਕਟੀਵਿਟੀ ਕਲੋਜ਼ ਕਰਵਾਉਣੀ ਪਏਗੀ ਪ੍ਰੋਪਰ, जी ਐਂਡ ਦੈਨ ਫਿਰ ਤੁਸੀਂ ਕੰਪਨੀ ਆਪ ਓਪਨ ਕਰੋਗੇ ਐਂਡ ठीक ਫਿਰ है ਸਾਰਾ ਕੁਝ ਕੰਪਨੀ 'ਚ ਟ੍ਰਾਂਸਫਰ ਕਰੋਗੇ। ठीक है ओके।
ਜਿਨ੍ਹਾਂ ਨੇ ਐਕਟੀਵਿਟੀ ਤੇ ਕੰਮ ਖੋਲ੍ਹੇ ਨੇ, ਛੋਟੀਆਂ ਦੁਕਾਨਾਂ ਜਾਂ ਛੋਟੇ ਬਿਜ਼ਨਸ ਨਾ, ਉਹਨਾਂ ਕੋਲ ਹਰ ਸਾਲ ਨਾ ਇੱਕ ਗੱਲ ਬਹੁਤ ਸੁਣਨ ਨੂੰ ਮਿਲਦੀ ਹੈ ਕਿ ਮੈਨੂੰ 1000 ਈਵਾ ਪੈ ਗਿਆ, ਮੈਨੂੰ 2000 ਈਵਾ ਪੈ ਗਿਆ, ਹਨਾ। ਉਹ ਐਕਚੁਅਲੀ ਦੇ ਵਿੱਚ ਕੁਝ ਮਿਸਅੰਡਰਸਟੈਂਡਿੰਗ ਹੈ ਜਾਂ ਰਿਐਲਿਟੀ ਅਸਲੀਅਤ ਕੀ ਹੈ ਉਹਦੀ? ਓਕੇ, ਸੋ ਨਾਰਮਲੀ ਜਦੋਂ ਜਿਵੇਂ ਮੈਂ ਤੁਹਾਨੂੰ ਲਾਸਟ ਵਾਰੀ ਦੱਸਿਆ ਜੀ ਕਿ ਈਵਾ ਡਿਕਲੇਰੇਸ਼ਨ ਕਹਿੰਦੇ ਆ ਕਿ ਜੋ ਆਪਾਂ ਲੈ ਕੇ ਆ ਰਹੇ ਹਾਂ ਉਹਦੇ ਤੇ ਈਵਾ ਹੁੰਦਾ ਹੈ, ਜੋ ਜੀ। ਆਪਾਂ ਕਸਟਮਰਸ ਕੋਲ ਲੈਂਦੇ ਹਾਂ ਉਹਦੇ ਤੇ ਵੀ ਈਵਾ ਹੁੰਦਾ ਹੈ। ਜੀ ਸੋ ਆਪਾਂ ਇਹਨਾਂ ਦੋਵਾਂ ਈਵੇ ਨੂੰ ਇੱਕ ਦੂਸਰੇ ਨਾਲ ਕ੍ਰਾਸ ਕਟਿੰਗ ਕਰਦੇ ਆ, ਜਿਹੜਾ ਜੀ। ਡਿਫਰੈਂਸ ਆਉਂਦਾ ਹੈ ਆਪਾਂ ਉਹ ਈਵਾ ਡਿਕਲੇਅਰ ਕਰਦੇ ਆ, ਉਸ ਨੂੰ ਕਹਿੰਦੇ ਆਪਾਂ ਈਵਾ ਡਿਕਲੇਅਰ ਕਰਨਾ। ਜੀ, ਜਿਨ੍ਹਾਂ ਨੇ ਐਕਟੀਵਿਟੀ ਤੇ ਬਿਜ਼ਨਸ ਖੋਲ੍ਹੇ ਨੇ, ਪ੍ਰੋਫਿਟ ਟੈਕਸ ਉਹਨਾਂ ਨੂੰ ਵੀ ਦੇਣਾ ਪੈਂਦਾ? ਐਗਜ਼ੈਕਟਲੀ, ਜੇ ਤੁਹਾਡੀ ਇਨਕਮ ਜ਼ਿਆਦਾ ਆ, ਐਕਸਪੈਂਸਿਸ ਘੱਟ ਆ, ਤਾਂ ਉਹ ਬੇਸਿਕਲੀ ਪ੍ਰੋਫਿਟ ਆ, ਉਹ ਪ੍ਰੋਫਿਟ ਦੇ ਵਿੱਚੋਂ ਤੁਹਾਨੂੰ ਈਵਾ ਡਿਕਲੇਅਰ ਕਰਨਾ ਪਏਗਾ, ਤਾਂ ਫਿਰ ਉਹ ਈਵਾ ਤੁਹਾਨੂੰ ਪੇ ਕਰਨਾ ਪਏਗਾ। ਜੀ, ਐਕਟੀਵਿਟੀ ਵਾਲਿਆਂ ਵਾਸਤੇ ਫਤੂਰੇ ਕਿੰਨੇ ਕੁ ਇੰਪੋਰਟੈਂਟ ਨੇ, ਕਿੰਨੇ ਕੁ ਜ਼ਰੂਰੀ ਨੇ ਫਤੂਰੇ ਸਾਂਭ ਕੇ ਰੱਖਣੇ? ਬੇਸਿਕਲੀ ਜੇ ਤੁਹਾਡੀ ਆਪਦੀ ਐਕਟੀਵਿਟੀ ਆ ਤਾਂ ਸਾਰੇ ਫਤੂਰਸ ਜਿਹੜੇ ਆ ਉਹ ਪ੍ਰੋਪਰ ਸੰਭਾਲ ਕੇ ਰੱਖੋ, ਕਿਉਂਕਿ ਤੁਸੀਂ ਆਪਣੇ ਅਕਾਊਂਟੈਂਟ ਨੂੰ ਐਵਰੀ ਮੰਥ ਦੇਣੇ ਆ। ਜੇ ਤੁਸੀਂ ਫਤੂਰਸ ਨਹੀਂ ਦੋਗੇ ਤਾਂ ਉਸ ਚੀਜ਼ ਦਾ ਈਵਾ ਜਿਹੜਾ ਤੁਸੀਂ ਲਾਸ ਕਰ ਜਾਓਗੇ। ਠੀਕ ਹੈ ਜੀ। ਜਦੋਂ ਆਪਾਂ ਐਕਟੀਵਿਟੀ ਖੋਲਦੇ ਹਾਂ, 1 ਸਾਲ ਲਈ ਟੈਕਸ ਮਾਫ ਹੁੰਦੇ ਨੇ, ਉਹ ਕਿਹੜੇ ਟੈਕਸ ਨੇ ਐਕਚੁਅਲ 'ਚ? ਉਹ ਕਿਹੜੀਆਂ ਚੀਜ਼ਾਂ ਨੇ? ਸੁਗਰੰਸਾ ਸੋਸ਼ਲ ਜਾਂ ਪ੍ਰੋਫਿਟ ਟੈਕਸ, ਉਹ ਕਿਹੜੇ ਟੈਕਸ ਨੇ ਜਿਹੜੇ ਮਾਫ ਰਹਿੰਦੇ ਨੇ 1 ਸਾਲ ਤੱਕ? ਨਾਰਮਲੀ ਜਦੋਂ ਵੈਰੀ ਫਸਟ ਟਾਈਮ ਆਪਾਂ ਐਕਟੀਵਿਟੀ ਓਪਨ ਕਰਦੇ ਹਾਂ ਤਾਂ ਸਿਗਰੈਂਸ ਸੋਸ਼ਲ ਦੇ ਵਿੱਚ 1 ਈਅਰ ਆਪਾਂ ਨੂੰ ਟੈਕਸ ਐਕਸੈਪਸ਼ਨ ਰਹਿੰਦਾ ਹੈ ਕਿ 1 ਈਅਰ ਤੁਸੀਂ ਕੁਝ ਵੀ ਪੇ ਨਹੀਂ ਕਰਨਾ। ਦੈਨ ਫਿਨਾਂਸਿਸ ਦੇ ਵਿੱਚ 1 ਈਅਰ ਨਹੀਂ ਹੁੰਦਾ, ਇਹ ਬਹੁਤ ਲੋਕਾਂ ਨੂੰ ਇੱਕ ਆਈ ਥਿੰਕ ਡਿਊ ਟੂ ਦ ਲੈਕ ਆਫ ਨੌਲੇਜ ਜੀ ਜੀ ਉਹ ਸਮਝਦੇ ਆ ਕਿ 1 ਸਾਲ ਤੱਕ ਸਾਨੂੰ ਟੈਕਸ ਐਕਸੈਪਸ਼ਨ ਆ ਇਨ ਫਿਨਾਂਸਿਸ, ਬਟ 1 ਸਾਲ ਨਹੀਂ। ਜੀ ਜੇ ਲੈਟਸ ਸਪੋਜ਼ ਤੁਸੀਂ 15,000 ਦੀ ਲਿਮਿਟ ਕ੍ਰੋਸ ਕਰ ਜਾਂਦੇ ਹੋ 6th ਮੰਥ ਐਂਡ ਫਰਮ 7th ਮੰਥ ਤੋਂ ਜੀ। ਤੁਹਾਨੂੰ ਟੈਕਸ ਜਿਹੜਾ ਹੈ ਉਹ ਅਪਲਾਈ ਕਰਨਾ ਪਏਗਾ, ਤੁਹਾਨੂੰ ਓਕੇ ਐਕਟੀਵਿਟੀ ਚੇਂਜ ਕਰਨੀ ਪਏਗੀ ਨਾਰਮਲ ਟ੍ਰਿਮੈਸਟਰਲ ਦੇ ਵਿੱਚ। ਓਕੇ ਦੈਨ ਇਨ ਸਿਗਰੈਂਸ ਸੋਸ਼ਲ ਸੈਕਿੰਡ ਈਅਰ ਦੇ ਵਿੱਚ ਤੁਸੀਂ ਪ੍ਰੋਪਰਲੀ ਡਿਕਲੇਅਰ ਕਰੋਗੇ ਆਪਣਾ ਈਵਾ ਸਿਗਰੈਂਸ ਸੋਸ਼ਲ ਦੇ ਵਿੱਚ ਵੀ, ਜੀ ਨੋ ਮੈਟਰ ਸੈਕਿੰਡ ਈਅਰ ਦੇ ਵਿੱਚ ਤੁਹਾਡਾ ਫਿਨਾਂਸਿਸ ਦੇ ਵਿੱਚ 15,000 ਲਿਮਿਟ ਕ੍ਰੋਸ ਹੋਈ ਜਾਂ ਨਹੀਂ ਹੋਈ, ਸੈਕਿੰਡ ਈਅਰ ਤੋਂ ਸਿਗਰੈਂਸ ਸੋਸ਼ਲ ਦੇ ਵਿੱਚ ਤੁਸੀਂ ਈਵਾ ਪ੍ਰੋਪਰਲੀ ਡਿਕਲੇਅਰ ਕਰੋਗੇ। ਠੀਕ ਹੈ। ਫਸਟ ਈਅਰ 'ਚ ਸੁਗਰੰਸਾ ਸੋਸ਼ਲ ਟੈਕਸ ਟੋਟਲੀ ਮਾਫ ਹੈ, ਐਗਜ਼ੈਕਟਲੀ ਬਟ ਜੇ ਫਾਈਨਾਂਸ ਤੁਹਾਡੀ 15,000 ਤੋਂ ਇੰਕਰੀਜ਼ ਜ਼ਿਆਦਾ ਵੱਧ ਜਾਂਦਾ ਤਾਂ ਤੁਹਾਨੂੰ ਪੇ ਕਰਨਾ ਪਏਗਾ। ਐਗਜ਼ੈਕਟਲੀ ਤੇ ਈਵਾ ਤੇ ਉਹ ਤੇ ਡਿਫਰੈਂਟ ਹੈ ਨਾ, ਉਹਨੂੰ ਆਪਾਂ ਗਿਣੀਏ ਨਾ, ਉਹ ਤੇ ਤੁਸੀਂ ਜਿੱਦਾਂ ਪਿੱਛੇ ਦੱਸ ਚੁੱਕੇ ਹੋ ਕਿ ਵੱਧ ਘੱਟ ਦਾ ਜਿਹੜਾ ਬਚਦਾ ਉਹ ਆਪਾਂ ਪੇ ਕਰਦੇ ਹਾਂ। ਐਗਜ਼ੈਕਟਲੀ ਓਕੇ, ਇੱਥੇ ਇੱਕ ਕੁਝ ਕੁ ਤਰੀਕੇ ਨੇ, ਕੁਝ ਡੇਟਸ ਨੇ ਐਵਰੀ ਮੰਥ ਦੀਆਂ, ਉਹ ਜ਼ਰੂਰ ਸਾਰਿਆਂ ਨਾਲ ਸਾਂਝੀਆਂ ਕਰ ਦਿਓ ਕਿ ਜਿਹੜਾ ਆਪਾਂ ਸੁਗਰਾਂਸਾ ਜਾਂ ਫਾਈਨਾਂਸ ਦੇ ਕੋਈ ਵੀ ਆਪਾਂ ਪੇ ਕਰਦੇ ਹਾਂ, ਉਹ ਕਿਹੜੀ ਲਾਸਟ ਡੇਟ ਹੈ ਜਾਂ ਕਦੋਂ ਤੱਕ ਆਪਾਂ ਨੂੰ ਪੇ ਕਰ ਦੇਣਾ ਚਾਹੀਦਾ, ਜੇ ਨਹੀਂ ਕਰਦੇ ਤਾਂ ਕਿੰਨਾ ਜੁਰਮਾਨਾ ਆਪਾਂ ਨੂੰ ਪੈ ਸਕਦਾ, ਉਹ ਥੋੜਾ ਜਿਹਾ ਕਰ ਦਿਓ। ਸ਼ੋਰ। ਸੋ ਨਾਰਮਲੀ ਜਿਨ੍ਹਾਂ ਦੀ ਆਪਦੀ ਐਕਟੀਵਿਟੀਜ਼ ਆ ਉਹ ਐਵਰੀ ਮੰਥ ਸਿਗਰੈਂਸ ਸੋਸ਼ਲ ਨੂੰ 20 ਆਫ ਈਚ ਮੰਥ ਤੁਸੀਂ ਪੇ ਕਰੋਗੇ ਟੈਕਸਿਸ ਇਨ ਸਿਗਰੈਂਸ ਸੋਸ਼ਲ। ਐਂਡ ਫਿਨਾਂਸਿਸ ਦੇ ਵਿੱਚ ਜਦੋਂ ਵੀ ਤੁਸੀਂ ਈਵਾ ਡਿਕਲੇਅਰ ਕਰਦੇ ਹੋ, ਨਾਰਮਲੀ ਈਵਾ ਪੁਰਤਗਾਲ ਦੇ ਵਿੱਚ 4 ਟਾਈਪਸ ਦਾ ਹੁੰਦਾ ਹੈ, ਓਕੇ ਠੀਕ ਹੈ। ਮੰਥਲੀ ਹੁੰਦਾ ਹੈ, 3 ਮੰਥਸ ਦਾ ਹੁੰਦਾ ਹੈ, 6 ਮੰਥਸ ਦਾ ਹੁੰਦਾ ਹੈ, ਐਨੂਅਲੀ ਹੁੰਦਾ ਹੈ, ਠੀਕ ਡਿਪੈਂਡ ਕਰਦਾ ਹੈ ਤੁਹਾਡੇ ਤੇ ਤੁਸੀਂ ਕਿੱਦਾਂ ਡਿਕਲੇਰੇਸ਼ਨਸ ਫਾਈਲ ਕਰਦੇ ਹੋ। ਓਕੇ ਬਟ ਜਦੋਂ ਵੀ ਡਿਕਲੇਰੇਸ਼ਨ ਫਾਈਲ ਕਰਦੇ ਹੋ, ਜਦੋਂ ਵੀ ਈਵਾ ਡਿਕਲੇਅਰ ਕਰਦੇ ਹੋ, ਨੈਕਸਟ ਮੰਥ 25th ਤੱਕ ਸਾਡੇ ਕੋਲ ਟਾਈਮ ਹੁੰਦਾ ਹੈ ਈਵਾ ਪੇ ਕਰਨ ਦਾ। ਜੇ ਆਪਾਂ ਈਵਾ 26th ਨੂੰ ਪੇ ਕਰਦੇ ਹਾਂ ਤਾਂ ਉਸ ਚੀਜ਼ ਦਾ ਤੁਹਾਨੂੰ ਕੋਇਮਾ ਆਏਗਾ, ਬਟ ਐਟ ਦੀ ਸਪੋਟ ਨਹੀਂ ਸ਼ੋ ਹੋਏਗਾ। ਠੀਕ ਉਹ 6 ਮੰਥ 7 ਮੰਥਸ ਬਾਅਦ ਤੁਹਾਨੂੰ ਇੰਟਰਸਟ ਦੇ ਉੱਪਰ ਇੰਟਰਸਟ ਪੈ ਕੇ ਹੋਰ ਵੀ ਫਾਈਨ ਲੱਗ ਕੇ ਤੁਹਾਨੂੰ ਸ਼ੋ ਹੋਏਗਾ ਫਾਈਨਸ। ਸੋ ਬੈਟਰ ਆ ਕਿ ਟਾਈਮ ਡੇਟਸ ਦੀ ਰਿਸਪੈਕਟ ਕਰਨਾ ਪਲੀਜ਼। ਜਦੋਂ ਵੀ ਤੁਸੀਂ ਫਿਨਾਂਸ਼ੀਅਲ ਸਿਗਰੈਂਸ ਸੋਸ਼ਲ ਨੂੰ ਤੇ ਫਾਈਨਸ ਜਾਂ ਪੇਮੈਂਟ ਟੈਕਸਿਸ ਪੇ ਕਰਦੇ ਹੋ ਤਾਂ ਰਿਸਪੈਕਟ ਕਰੋ ਟਾਈਮ ਪੀਰੀਅਡਸ ਦੀ, ਟਾਈਮ ਟੂ ਟਾਈਮ ਪੇ ਕਰੋ। ਫॉर द ਕੰਪਨੀਜ਼ ਦੇ ਵਿੱਚ 25th ਆ ਸਿਗਰੈਂਸ ਸੋਸ਼ਲ ਦਾ ਪੇਮੈਂਟ ਟੈਕਸਿਸ ਦਾ ਐਂਡ 25th ਹੀ ਈਵੇ ਦੀ ਆ। ਠੀਕ ਹੈ ਜੀ। ਤੇ ਜੇ ਆਪਾਂ ਇਹ ਕ੍ਰੋਸ ਕਰ ਜਾਂਦੇ ਹਾਂ ਤਾਂ ਜੁਰਮਾਨਾ ਹੁੰਦਾ? ਸਿਗਰੈਂਸ ਸੋਸ਼ਲ ਦੇ ਵਿੱਚ ਤਾਂ ਆਪਾਂ ਨੂੰ ਜ਼ੀਰੋ ਆਉਂਦੇ ਆ, ਸਮਾਲ ਥੋੜਾ ਪੈਂਦਾ, ਐਗਜ਼ੈਕਟਲੀ। ਠੀਕ ਹੈ। ਐਂਡ ਇਨ ਦ ਫਿਨਾਂਸਿਸ ਇਹ ਆਪਾਂ ਨੂੰ ਡਬਲ ਪੈਂਦਾ ਹੈ। ਓਕੇ, ਮਤਲਬ ਜਿੰਨੀ ਅਮਾਉਂਟ ਹੈ ਉਹਦਾ ਡਬਲ ਪੈਂਦਾ ਹੈ। ਡਬਲ ਪੈਂਦਾ ਐਗਜ਼ੈਕਟਲੀ। ਓਕੇ ਠੀਕ ਹੈ। ਇੱਕ ਨਾ ਜਿਹੜੇ ਆਪਣੇ ਉਬਰ ਚਲਾਉਂਦੇ ਨੇ ਜਾਂ ਬੋਲਟ ਚਲਾਉਂਦੇ ਵੀਰ ਹਨ, ਉਹ ਇੱਕ ਗੱਲ ਬਹੁਤ ਕਹਿੰਦੇ ਨੇ ਕਿ ਮੈਂ ਤੇ 20 ਯੂਰੋ ਸਗੋਰੋ ਪੇ ਕਰਦਾ, ਉਹ ਸਿਸਟਮ ਕੀ ਹੈ? ਇੱਕ ਇਹ ਦੱਸੋ, ਇੱਕ ਨਾਲ ਇਹ ਵੀ ਕਲੀਅਰ ਕਰ ਦਿਓ ਕਿ ਸੁਗਰਾਂਸਾ ਉਹਨਾਂ ਨੂੰ ਥੋੜਾ ਜ਼ਿਆਦਾ ਪੇ ਕਰਨਾ ਚਾਹੀਦਾ, ਨਾਰਮਲੀ ਮਿਨੀਮਮ ਸੈਲਰੀ ਦਾ ਕਰਨਾ ਚਾਹੀਦਾ ਕਿ ਕੋਈ ਲੋੜ? ਨਾਰਮਲੀ ਜੋ TVD ਡਰਾਈਵਰਸ ਨੇ ਜਾਂ ਜਿਹੜੇ ਰਿਸੀਬੂਵੇਟ ਤੇ ਕੰਮ ਕਰ ਰਹੇ ਆ ਜੀ ਇੰਡੀਪੈਂਡੈਂਟ ਵਰਕਰਸ,
ਉਹਨਾਂ ਨੂੰ ਓਨਾ ਹੀ ਡਿਕਲੇਅਰ ਕਰਨਾ ਚਾਹੀਦਾ ਜਿੰਨੀ ਉਹਨਾਂ ਦੀ ਇਨਕਮ ਆ। ਕੋਈ ਵੀ ਇੱਦਾਂ ਡੁਪਲੀਕੇਟ ਡਿਕਲੇਅਰ ਨਹੀਂ ਕਰਨਾ ਚਾਹੀਦਾ ਕਿ ਸਾਡੀ ਇਨਕਮ 2000 ਦੀ ਆ, ਸੁਗਰਨ ਸੋਸਿਆਲ ਦੇ ਵਿੱਚ 500 ਦੀ ਡਿਕਲੇਅਰ ਕਰ ਦਿਓ। ਜੀ ਦੈਟਸ ਟੋਟਲੀ ਰੋਂਗ। ਜੇ ਓਕੇ ਤੁਸੀਂ ਅੱਜ ਕਰ ਵੀ ਦੋਗੇ ਤਾਂ 1 ਈਅਰ ਬਾਅਦ ਜਾਂ 2 ਇਅਰਸ ਬਾਅਦ ਤੁਹਾਨੂੰ ਲੈਟਰ ਆ ਜਾਏਗੀ ਕਿ ਇਸ ਜੀ ਚੀਜ਼ ਨੂੰ ਕਵਰ ਕਰੋ ਐਂਡ ਇਸ ਚੀਜ਼ ਨੂੰ ਦੁਬਾਰਾ ਤੋਂ ਕਰੈਕਟ ਕਰੋ। ਸੋ ਓਕੇ ਉਦੋਂ ਫਾਈਨਸ ਵੀ ਆਉਣਗੇ ਤੇ ਤੁਸੀਂ ਉਸ ਚੀਜ਼ ਨੂੰ ਕਰੈਕਟ ਵੀ ਕਰੋਗੇ। ਸੋ ਬੈਟਰ ਇਹੀ ਆ ਕਿ ਤੁਸੀਂ ਹੁਣ ਹੀ ਆਰਗੇਨਾਈਜ਼ ਕਰਕੇ ਸਾਰਾ ਕੁਝ ਸਹੀ ਡਿਕਲੇਅਰ ਕਰੋ। ਓਕੇ ਆਇਰਸ ਭਰਨੀ ਚਾਹੀਦੀ ਹੈ ਕਿ ਕੋਈ ਜ਼ਰੂਰੀ ਨਹੀਂ, ਕਿ ਜੇ ਨਹੀਂ ਕੋਈ ਭਰਦਾ ਇਹਦਾ ਕੀ ਨੁਕਸਾਨ ਹੋ ਸਕਦਾ? ਨਾਰਮਲੀ ਆਇਰਸ ਹਰ ਕਿਸੇ ਦੇ ਲਈ ਮੈਂਡੇਟਰੀ ਆ। ਜੇ ਮੈਂ ਲਾਸਟ ਟਾਈਮ ਕਿਹਾ ਸੀਗਾ ਕਿ ਜੇ ਤੁਸੀਂ 6 ਮੰਥਸ ਵੀ ਆਏ ਹੋਏ ਜੀ ਇੱਥੇ ਪੁਰਤਗਾਲ ਦੇ ਵਿੱਚ ਤਾਂ ਜੀ ਤਾਂ ਵੀ ਤੁਹਾਨੂੰ ਆਇਰਸ ਤੁਹਾਡੇ ਲਈ ਇੰਪੋਰਟੈਂਟ ਆ। ਓਕੇ ਤੁਸੀਂ ਪ੍ਰੋਪਰ ਡਿਕਲੇਅਰ ਕਰੋ, ਨੋ ਮੈਟਰ ਤੁਸੀਂ ਈਅਰ ਦੇ ਵਿੱਚ ਇਨਕਮ ਕ੍ਰੀਏਟ ਕੀਤੀ ਆ ਨਹੀਂ ਕੀਤੀ, ਮੈਂਡੇਟਰੀ ਆ ਆਇਰਸ ਜ਼ਰੂਰ ਡਿਕਲੇਅਰ ਕਰੋ। ਜੇ ਤੁਸੀਂ ਨਹੀਂ ਡਿਕਲੇਅਰ ਕਰੋਗੇ ਤਾਂ ਇਸ ਚੀਜ਼ ਦੇ ਤੁਹਾਨੂੰ ਕੋਇਮਾ ਆ ਜਾਣਗੇ, ਉਹ ਵੀ ਐਟ ਦੀ ਸਪੋਟ ਤੇ ਨਹੀਂ ਆਣਗੇ, ਉਹ 1 ਈਅਰ 2 ਇਅਰਸ ਤੋਂ ਬਾਅਦ ਫਿਨਾਂਸਿਸ ਵਾਲੇ ਆਪਾਂ ਨੂੰ ਜਨਰੇਟ ਕਰ ਦੇਣਗੇ। ਠੀਕ ਹੈ ਅਰਸ਼, ਆਪਾਂ ਇੱਥੇ ਬੰਦ ਕਰਾਂਗੇ। ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਤੁਹਾਡਾ ਧੰਨਵਾਦ। ਤੇ ਮੈਂ ਦੇਖਣ ਵਾਲਿਆਂ ਨੂੰ ਕਹਿ ਦਿੰਦਾ ਕਿ ਜੇ ਉਹਨਾਂ ਦੇ ਕੁਝ ਸਵਾਲ ਰਹਿ ਗਏ ਹੋਣਗੇ ਤੇ ਉਹ ਕਮੈਂਟ ਕਰਕੇ ਆਪਾਂ ਨੂੰ ਦੱਸ ਦੇਣਗੇ, ਫਿਰ ਆਪਾਂ ਤੁਹਾਡੇ ਕੋਲ ਆ ਕੇ ਉਹਨਾਂ ਬਾਰੇ ਦੁਬਾਰਾ ਜਾਣਕਾਰੀ ਲੈ ਲਵਾਂਗੇ। ਐਜ਼ ਏ ਕੋਂਟੈਬਲਿਸਟਾ ਲਾਸਟ ਵਿੱਚ ਜੇ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਪਣੀ ਕਮਿਊਨਿਟੀ ਨੂੰ, ਜਿਹੜੇ ਉਬਰ ਚਲਾ ਰਹੇ ਨੇ ਜਾਂ ਜਿਹੜੇ ਛੋਟੇ ਬਿਜ਼ਨਸ ਕਰ ਰਹੇ ਨੇ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣ? ਇੱਕ ਕੁਝ ਵਰਡਸ ਦੇ ਵਿੱਚ ਇੱਕ ਮੈਸੇਜ। ਓਕੇ ਸੋ ਸਪੈਸ਼ਲੀ ਫॉर द TVD ਡਰਾਈਵਰਸ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਉਹ ਰਿਸੀਵੂਵੇਟ ਦੇ ਇੱਕ ਤਾਂ ਉਹ ਬਹੁਤ ਕਨਫਿਊਜ਼ ਨੇ ਜੀ ਕਿ ਉਹ 6% ਨਾ ਨਿਕਾਲਣ ਜਾਂ 23% ਨਾ ਜੀ ਨਿਕਾਲਣ। ਜੀ ਸੋ ਇਸ ਚੀਜ਼ ਦੇ ਵਿੱਚ ਮੈਂ ਉਹਨਾਂ ਨੂੰ ਕਲੈਰੀਫਾਈ ਕਰਨਾ ਚਾਹਾਂਗੀ, ਜੇ ਤੁਹਾਡੀ ਗੱਡੀ ਕਿਸੇ ਕੰਪਨੀ ਦੇ ਵਿੱਚ ਕੰਮ ਕਰ ਰਹੀ ਆ ਬਟ ਡਾਕੂਮੈਂਟ ਆਫ ਦਾ ਕਾਰ ਦੇ ਉੱਤੇ ਤੁਹਾਡੇ ਪਰਟੀਕੂਲਰ ਨੇਮ ਆ ਤਾਂ ਜੀ ਫਿਰ ਤੁਸੀਂ 6% ਦਾ ਰਿਸੀਵੂਵੇਟ ਨਿਕਾਲੋਗੇ। ਠੀਕ ਹੈ ਬਟ ਔਨ ਦ ਅਦਰ ਹੈਂਡ ਜੇ ਗੱਡੀ ਜਿਹੜੀ ਆ ਉਹ ਕੰਪਨੀ ਦੇ ਨਾਮ ਤੇ ਆ ਜਾਂ ਕੰਪਨੀ ਰੈਂਟ ਤੇ ਆ ਤਾਂ ਜੀ ਫਿਰ ਤੁਸੀਂ 23% ਨਾਲ ਰਿਸੀਵੂ ਜਿਹੜੀ ਆ ਆਪਣੀ ਨਿਕਾਲੋਗੇ। ਠੀਕ ਸੋ ਇਸ ਚੀਜ਼ ਨੂੰ ਪਲੀਜ਼ ਬੜੇ ਧਿਆਨ ਦੇ ਨਾਲ ਕਲੈਰੀਫਾਈ ਦੇ ਨਾਲ ਆਪਣੀ ਰਿਸੀਵੂਵੇਟ ਨਿਕਾਲੋ, ਬਿਕੋਜ਼ ਇਸ ਚੀਜ਼ ਦੇ ਫਾਈਨਸ ਜਿਹੜੇ ਆ ਜਨਰੇਟ ਹੋਣੇ ਸ਼ੁਰੂ ਹੋ ਚੁੱਕੇ ਆ। ਠੀਕ ਹੈ ਤੇ ਅਰਸ਼ ਬਹੁਤ ਬਹੁਤ ਧੰਨਵਾਦ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਜਾਣਾ ਤੇ ਮੈਂ ਫਿਰ ਦੁਬਾਰਾ ਸੁਣਨ ਵਾਲਿਆਂ ਨੂੰ ਕਹਿ ਦਿੰਦਾ ਕਿ ਆਪਣੇ ਕਮੈਂਟ ਥੱਲੇ ਛੱਡ ਦੇਣਗੇ, ਜੇ ਉਹਨਾਂ ਦੇ ਸਵਾਲ ਹੋਣਗੇ ਆਪਾਂ ਦੁਬਾਰਾ ਬੈਠਾਂਗੇ ਗੱਲਬਾਤ ਕਰਾਂਗੇ। ਓਕੇ ਬਹੁਤ ਬਹੁਤ ਧੰਨਵਾਦ ਤੁਹਾਡਾ। ਥੈਂਕ ਯੂ ਸੋ ਮਚ। 44000 ਦਾ ਮੈਨੂੰ ਕਿਸੇ ਨੇ ਅਰਸ਼ ਕਾਉਂਟਰਲਿਸਟਾਂ ਕੋਲ ਭੇਜਿਆ ਸੀ, ਉਹਨਾਂ ਨੇ ਮੈਨੂੰ ਸਾਰਾ ਕੇਸ ਮੇਰਾ ਹੈਂਡਲ ਕਰਤਾ। ਅੱਜ ਮੇਰਾ ਸਾਰਾ ਕੁਝ ਨੋ ਦੁਬਦਾ ਸਰਟੀਫਿਕੇਟ ਸੋਸ਼ਲ ਫਾਈਨਾਂਸ ਦਾ ਸਾਰਾ 0 ਕਰਵਾ ਦਿੱਤਾ, ਪਰ ਮੈਨੂੰ ਵਿਸ਼ਵਾਸ ਦਿਵਾਇਆ ਉਹਨਾਂ ਨੇ ਵੀ ਤੇਰਾ 21000 ਯੂਰੋ ਵੀ ਵਾਪਸ ਕਰਕੇ ਦੇਵਾਂਗੇ।